ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਚੀਜ਼ ਹੈ ਜਿਹੜੀ ਮਤਲਬ ਇਹਨੂੰ ਦੇਖਣ ਨੂੰ ਜ਼ਰੂਰ ਦਿਓ, ਕੋਈ ਵਿਰਸੇ ਨੂੰ ਲੈ ਕੇ ਹੋ ਜਾਵੇ, ਕੋਈ ਇੱਦਾਂ ਦਾ ਉਪਰਾਲਾ ਕੀਤਾ ਜਾਵੇ ਜਾਂ ਮਤਲਬ ਇਸ ਚੀਜ਼ ਨੂੰ ਮਤਲਬ ਕੀਤਾ ਜਾਵੇ ਵੀ ਇਹਦੀ ਬੇਅਦਬੀ ਨਾ ਹੋਵੇ। ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਸਿੱਖ ਸੰਗਤ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਦੇਖੋ ਕਿਸ ਨੇ ਕੀਤਾ ਖਿਲਵਾੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਆਪਾਂ ਖੂਬੀ ਜਾਣਦੇ ਹੋ, ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਲੈ ਕੇ ਤਿਆਰੀਆਂ ਜੰਗੀ ਪੱਧਰ ਉੱਤੇ ਚੱਲ ਰਹੀਆਂ ਨੇ, ਜਿਸ ਦੇ ਚੱਲਦਿਆਂ ਸੁਲਤਾਨਪੁਰ ਲੋਧੀ ਨੂੰ ਇੱਕ ਅਲੌਕਿਕ ਦਿੱਖ ਦੇਣ ਦੇ ਚੱਲਦਿਆਂ ਸੁਲਤਾਨਪੁਰ ਲੋਧੀ ਦੀਆਂ ਕੰਧਾਂ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੀ ਜੀਵਨ ਦੇ ਨਾਲ ਸੰਬੰਧਿਤ ਚਿੱਤਰ ਉਕਾਰੇ ਜਾ ਰਹੇ ਨੇ। ਸੁਲਤਾਨਪੁਰ ਲੋਧੀ, ਜਿਸ ਦਾ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਇੱਕ ਬਹੁਤ ਹੀ ਡੂੰਘਾ ਸੰਬੰਧ ਹੈ, ਅਤੇ ਇਸ ਪਵਿੱਤਰ ਨਗਰੀ ਦੇ ਨਾਲ ਜੋ ਬਾਬੇ ਨਾਨਕ ਦਾ ਸੰਬੰਧ ਹੈ ਉਸ ਨੂੰ ਚਿੱਤਰਕਾਰੀ ਦੇ ਨਾਲ ਕੰਧਾਂ ਦੇ ਉੱਤੇ ਉਕਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਤੇ ਸੁਲਤਾਨਪੁਰ ਲੋਧੀ ਦੀਆਂ ਕੰਧਾਂ ਉੱਤੇ ਬਹੁਤ ਹੀ ਸੁੰਦਰ ਚਿੱਤਰਾਂ ਦੇ ਨਾਲ ਗੁਰੂ ਨਾਨਕ ਦੇਵ ਜੀ ਦੇ ਜੀਵਨ ਨੂੰ ਉਕਾਰਿਆ ਜਾ ਰਿਹਾ ਹੈ। ਸੁਲਤਾਨਪੁਰ ਲੋਧੀ ਵਿਖੇ ਪਹਿਲਾਂ ਡੈਮੋ ਦੇ ਤੌਰ ਦੇ ਉੱਤੇ ਕਚਹਿਰੀ ਦੇ ਬਾਹਰ ਇਹ ਪੇਂਟਿੰਗਸ ਬਣਾਈਆਂ ਗਈਆਂ। ਇਸ ਤੋਂ ਬਾਅਦ ਸ਼ਹਿਰ ਨੂੰ ਆਕਰਸ਼ਿਤ ਦਿੱਖ ਦੇਣ ਦੇ ਚੱਲਦਿਆਂ ਸ਼ਹਿਰ ਦੀਆਂ ਅਲੱਗ ਅਲੱਗ ਕੰਧਾਂ ਦੇ ਉੱਤੇ ਅਲੱਗ ਅਲੱਗ ਥਾਂ 'ਤੇ 15 ਅਕਤੂਬਰ ਤੋਂ ਕੰਮ ਸ਼ੁਰੂ ਕੀਤਾ ਜਾਣਾ ਸੀ, ਪਰ ਇਸ ਡੈਮੋ ਪੇਂਟਿੰਗ ਤੋਂ ਬਾਅਦ ਹੀ ਸਿੱਖ ਸੰਗਤ ਦੇ ਅਲੱਗ ਅਲੱਗ ਵਿਚਾਰ ਸਾਹਮਣੇ ਆਉਣੇ ਸ਼ੁਰੂ ਹੋ ਗਏ, ਕਿਉਂਕਿ ਕੰਧਾਂ ਉੱਤੇ ਉਕਾਰੀਆਂ ਗਈਆਂ ਬਾਬੇ ਨਾਨਕ ਦੀਆਂ ਇਹ ਤਸਵੀਰਾਂ ਕਿਤੇ ਨਾ ਕਿਤੇ ਸਿੱਖ ਸੰਗਤ ਦੇ ਦਿਲ ਨੂੰ ਦਰਦ ਪਹੁੰਚਾਉਣ ਲੱਗ ਗਈਆਂ। ਸਿੱਖ ਸੰਗਤ ਦਾ ਕਹਿਣਾ ਹੈ ਕਿ ਬੇਸ਼ੱਕ ਸਰਕਾਰ ਦੇ ਵੱਲੋਂ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਨੂੰ ਇੱਕ ਅਲੌਕਿਕ ਦਿੱਖ ਦੇਣ ਦੇ ਚੱਲਦਿਆਂ ਇਹ ਪੇਂਟਿੰਗਸ ਕੰਧਾਂ ਉੱਤੇ ਉਕਾਰੀਆਂ ਜਾ ਰਹੀਆਂ ਨੇ, ਪਰ ਇਸ ਚਿੱਤਰਕਾਰੀ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਗੁਰੂ ਸਾਹਿਬਾਨ ਦੀਆਂ ਅਤੇ ਗੁਰੂ ਘਰਾਂ ਦੀਆਂ ਤਸਵੀਰਾਂ ਨਹੀਂ ਹੋਣੀਆਂ ਚਾਹੀਦੀਆਂ ਸੀ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਇਹਨਾਂ ਤਸਵੀਰਾਂ ਦੀ ਮਾਨਿਅਤਾ ਨਹੀਂ ਪਤਾ, ਮਰਿਆਦਾ ਨਹੀਂ ਪਤਾ, ਉਹ ਕਿਤੇ ਨਾ ਕਿਤੇ ਇਸ ਦੀ ਬੇਕਦਰੀ ਕਰ ਸਕਦੇ ਨੇ, ਬੇਅਦਬੀ ਕਰ ਸਕਦੇ ਨੇ। ਧਾਰਮਿਕ ਚਿੱਤਰਕਾਰੀ ਕੀਤੀ ਗਈ ਹੈ, ਕਿੱਦਾਂ ਦੇਖ ਰਹੇ ਹਾਂ ਤੁਸੀਂ ਇਹਨੂੰ, ਕੀ ਕਹਿਣਾ ਚਾਹੁੰਦੇ? ਇਹ ਦੇਖੋ ਜੀ, ਇੱਕ ਬਹੁਤ ਵਧੀਆ ਚੀਜ਼ ਲੱਗਦੀ ਹੈ ਸਰਕਾਰ ਨੂੰ, ਇਹ ਜਿਹੜਾ ਕਦਮ ਚੱਕਿਆ ਸਰਕਾਰ ਨੇ ਬਹੁਤ ਸ਼ਲਾਘਾਯੋਗ ਹੈ, ਪਰ ਇਹਦੇ ਵਿੱਚ ਕੁਛ ਸ਼ਰਾਰਤੀ ਅੰਦਰ ਜਿੱਦਾਂ ਕਿ ਭਾਈ ਜੀ ਦੱਸ ਕੇ ਹਟੇ ਬਹੁਤ ਗਲਤ ਕੰਮ ਹੋ ਰਿਹਾ, ਕੋਈ ਇੱਥੇ ਬਾਥਰੂਮ ਕਰ ਰਿਹਾ ਵਾ, ਕੋਈ ਇੱਥੇ ਸਪੀਨਿੰਗ ਕਰ ਰਿਹਾ, ਦੁੱਖ ਰਿਹਾ ਵਾ, ਪਰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਜਿੱਦਾਂ ਇਹਦੇ ਵਿੱਚ ਤਾਂ ਤੁਸੀਂ ਕਲਾਕਾਰੀ ਦੇਣੀ ਆ, ਕੋਈ ਵਿਰਸੇ ਨੂੰ ਲੈ ਕੇ ਦਿਓ ਕਿ ਜਿਹੜੀ ਇਹਦੇ ਵਿੱਚ ਆ ਧਾਰਮਿਕ ਫੋਟੋਆਂ ਗੁਰੂ ਸਾਹਿਬਾਨਾਂ ਦੀਆਂ ਜਾਂ ਗੁਰਦੁਆਰਾ ਸਾਹਿਬ ਦੀਆਂ ਤੁਹਾਡੇ ਸਾਹਮਣੇ ਦੇਖਦਾ, ਇਹ ਫੋਟੋਆਂ ਲੱਗੀਆਂ ਹੋਈਆਂ ਵਾ, ਪਰ ਇਹਨਾਂ ਚੀਜ਼ਾਂ ਨੂੰ ਨਾ ਥੋੜ੍ਹਾ ਹਟ ਕੇ ਦਿਓ। ਸੁੰਦਰਤਾ ਲੱਗ ਰਹੀ ਆ, ਬਹੁਤ ਸੋਹਣੀ ਲੱਗ ਰਹੀ ਆ, ਇਹਦੇ ਵਿੱਚ ਲਾਕਾ ਨਿਵਾਸੀਆਂ ਨੂੰ ਵੀ ਜਿਹੜੇ ਆ ਉਹਨਾਂ ਨੂੰ ਵੀ ਸਰਕਾਰ ਦਾ ਪੂਰਾ ਪੂਰਾ ਸਾਥ ਦੇਣਾ ਚਾਹੀਦਾ ਵਾ। ਬਾਕੀ ਸਾਡੀ ਤਾਂ ਇਹੀ ਸਰਕਾਰ ਵੱਲੋਂ ਜਾਂ ਇਲਾਕੇ ਦੇ ਜਿਹੜੇ ਮੋਦਵਾਰ ਇਹਨਾਂ ਨੂੰ 550 ਸਾਲਾ ਲੈ ਕੇ ਗੁਰੂ ਨਾਨਕ ਦੇਵ ਜੀ ਦਾ ਕਦਮ ਚੱਕ ਰਹੇ ਆ, ਉਹਨਾਂ ਨੂੰ ਇਹੀ ਅਪੀਲ ਆ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਧਾਰਮਿਕ ਲੁੱਕ ਛੱਡ ਕੇ ਥੋੜ੍ਹਾ ਕਲਚਰ ਦੇ ਦਿਓ। ਬਾਕੀ ਕੰਧਾਂ ਡੈਕੋਰੇਸ਼ਨ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਵਾ, ਉਹ ਦੂਰੋਂ ਨੇੜੋਂ ਸੰਗਤਾਂ ਨੇ ਬਹੁਤ ਆਉਣਾ ਜੀ ਇੱਥੇ, ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਅਪੀਲ ਆ ਜੀ। ਬਾਕੀ ਮੇਨ ਲੋਕਾਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਲੋਕ ਸਾਥ ਦੇਣਗੇ, ਇਕੱਲੀ ਸਰਕਾਰ ਵੀ ਕੁਛ ਨਹੀਂ ਕਰ ਸਕਦੀ, ਉਹਨਾਂ ਤਾਂ ਬਣਾ ਕੇ ਚੱਲ ਜਾਣਾ, ਜੇ ਆਪਾਂ ਹੀ ਇਹ ਚੀਜ਼ ਨੂੰ ਵਿਗਾੜਾਂਗੇ ਤਾਂ ਇਹਦੇ ਵਿੱਚ ਹਾਨੀ ਆਪਣੀ ਹੈ।
ਭਾਈ ਜਿੱਦਾਂ ਇਹ ਚਿੱਤਰਕਾਰੀ ਜਿਹੜੀ ਆ ਗੁਰੂ ਸਾਹਿਬ ਦੀ ਇੱਥੇ ਕੀਤੀ ਜਾ ਰਹੀ ਹੈ, ਇੱਕ ਧਾਰਮਿਕ ਦੇਖਣੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿੱਦਾਂ ਦੇਖ ਰਹੇ ਹੋ ਤੁਸੀਂ ਇਸ ਨੂੰ? ਭਾਜੀ ਇਹਦਾ ਜਿੱਦਾਂ ਸਰਕਾਰ ਦਾ ਉਪਰਾਲਾ ਤਾਂ ਬਹੁਤ ਵਧੀਆ ਵਾ, ਸ਼ਹਿਰ ਨੂੰ ਸੁੰਦਰਤਾ ਦੇਣੀ, ਮਤਲਬ ਦੀਵਾਰਾਂ ਦੇ ਉੱਤੇ ਚਿੱਤਰਕਾਰੀ ਕਰਨੀ, ਇਹ ਬਹੁਤ ਵਧੀਆ ਚੀਜ਼ ਆ, ਇਹਦੀ ਦੇਸ਼ ਵਿਦੇਸ਼ ਪੂਰੀ ਪ੍ਰਸ਼ੰਸਾ ਹੋ ਰਹੀ ਆ। ਪਰ ਅੱਜ ਸਵੇਰੇ ਇੱਕ ਫੋਟੋ ਵਾਇਰਲ ਹੋਈ ਆ, ਦੇਖੀ ਆ ਵੀ ਕੋਈ ਆਦਮੀ ਸੀਗਾ, ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਆ ਅਤੇ ਆ ਗੁਰਦੁਆਰਾ ਸਾਹਿਬ ਦੀਆਂ ਫੋਟੋਆਂ ਬਣੀਆਂ, ਉਹ ਬਾਥਰੂਮ ਕਰ ਰਿਹਾ ਸੀ। ਉਸ ਚੀਜ਼ ਨਾਲ ਬੜੀ ਮਨ ਨੂੰ ਠੇਸ ਜੀ ਪਹੁੰਚੀ ਆ, ਇੱਕ ਵੀ ਇਹ ਚੀਜ਼। ਅਸੀਂ ਸਾਡੀ ਇੱਕ ਬੇਨਤੀ ਆ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਵੀ ਤੁਸੀਂ ਦਿੱਖ ਜਿਹੜੀ ਆ ਸੁੰਦਰਤਾ ਦੇਣੀ ਆ ਸ਼ਹਿਰ ਨੂੰ ਜ਼ਰੂਰ ਦਿਓ, ਲੇਕਿਨ ਇਸ ਚੀਜ਼ ਨੂੰ ਧਿਆਨ 'ਚ ਰੱਖਿਆ ਜਾਵੇ ਵੀ ਇਹਨਾਂ ਜਿਹੜੀਆਂ ਚੀਜ਼ਾਂ ਦੀ ਆ, ਮਤਲਬ ਸਿੱਖ ਧਰਮ ਨੂੰ ਕੋਈ ਠੇਸ ਨਾ ਪਹੁੰਚੇ, ਕੋਈ ਬੇਅਦਬੀ ਨਾ ਹੋਵੇ, ਤਾਂ ਕਿ ਆਉਣ ਵਾਲਾ ਸਮਾਂ ਕੋਈ ਮਾਹੌਲ ਖਰਾਬ ਨਾ ਹੋ ਜਾਵੇ ਲੈ ਕੇ। ਬਸ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਦਿੱਖ ਜ਼ਰੂਰ ਵਧੀਆ ਦਿਓ, ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਜਦੋਂ ਸਟਾਰਟਿੰਗ 'ਚ ਚੀਜ਼ਾਂ ਦੇਖੀਆਂ ਬਹੁਤ ਖੁਸ਼ੀ ਹੋਈ ਮਨ ਨੂੰ ਵੀ ਇੱਕ ਸਾਡੇ ਸ਼ਹਿਰ ਨੂੰ ਇੱਕ ਬਹੁਤ ਵਧੀਆ ਦਿੱਖ ਮਿਲ ਰਹੀ ਆ। ਲੇਕਿਨ ਜਦੋਂ ਅੱਜ ਸਵੇਰੇ ਉਹ ਇੱਕ ਫੋਟੋ ਦੇਖੀ ਗਈ ਆ, ਉਹਦੇ ਨਾਲ ਮਨ ਨੂੰ ਬੜੀ ਠੇਸ ਪਹੁੰਚੀ ਆ। ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਅਪੀਲ ਕਰਦੇ ਹਾਂ ਵੀ ਇਹ ਚੀਜ਼ ਆ ਜਿਹੜੀ, ਮਤਲਬ ਇਹਨੂੰ ਦੇਖਣ ਨੂੰ ਜ਼ਰੂਰ ਦਿਓ, ਕੋਈ ਵਿਰਸੇ ਨੂੰ ਲੈ ਕੇ ਹੋ ਜਾਵੇ, ਕੋਈ ਇੱਦਾਂ ਦਾ ਉਪਰਾਲਾ ਕੀਤਾ ਜਾਵੇ, ਜਾਂ ਮਤਲਬ ਇਸ ਚੀਜ਼ ਨੂੰ ਮਤਲਬ ਕੀਤਾ ਜਾਵੇ ਵੀ ਇਹਦੀ ਬੇਅਦਬੀ ਨਾ ਹੋਵੇ। ਜੇ ਸਰਕਾਰ ਇਹੀ ਕੁਛ ਕਰਨਾ ਚਾਹੁੰਦੀ ਆ ਵਧੀਆ ਗੱਲ ਆ, ਪਰ ਇਸ ਚੀਜ਼ ਨੂੰ ਵੀ ਧਿਆਨ 'ਚ ਰੱਖਿਆ ਜਾਵੇ। ਲੋਕਾਂ ਨੂੰ ਵੀ ਅਪੀਲ ਆ ਵੀ ਨਜ਼ਰ ਆਉਂਦਾ ਤਾਂ ਤੁਸੀਂ ਉੱਥੇ ਕੋਈ ਥੁੱਕਣਾ ਜਾਂ ਕੋਈ ਗੰਦੀ ਚੀਜ਼ ਸੁੱਟਣੀ ਜਾਂ ਬਾਥਰੂਮ ਕਰਨਾ, ਵੀ ਉਸ ਚੀਜ਼ ਨੂੰ ਧਿਆਨ 'ਚ ਰੱਖਿਆ ਕਰਨ, ਤਾਂ ਕਿ ਕਿਸੇ ਦੇ ਵੀ ਮਨ ਨੂੰ ਠੇਸ ਨਾ ਪਹੁੰਚੇ ਅਤੇ ਕੋਈ ਮਾਹੌਲ ਕਿਸੇ ਤਰ੍ਹਾਂ ਦਾ ਖਰਾਬ ਨਾ। ਜਦੋਂ ਇਸ ਸੰਬੰਧ ਵਿੱਚ ਸੁਲਤਾਨਪੁਰ ਲੋਧੀ ਦੇ SDM ਦੇ ਨਾਲ ਗੱਲ ਕੀਤੀ ਗਈ ਤਾਂ SDM ਸਾਹਿਬ ਨੇ ਵੀ ਸਾਫ਼ ਤੌਰ 'ਤੇ ਇਹੀ ਗੱਲ ਕਹੀ ਕਿ ਅਗਰ ਅਜਿਹੀਆਂ ਤਸਵੀਰਾਂ ਦੇ ਨਾਲ ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੋ ਰਹੀਆਂ ਨੇ ਤਾਂ ਫਿਲਹਾਲ ਕੰਮ ਰੋਕ ਦਿੱਤਾ ਗਿਆ ਹੈ ਅਤੇ ਅਗਲੀ ਕਾਰਵਾਈ SGPC ਦੇ ਨਾਲ ਸਲਾਹ ਕਰਕੇ ਫਿਰ ਕੀਤੀ ਜਾਵੇਗੀ। ਇੱਕ ਜਿਹੜੇ ਆਪਣੇ ਇੱਕ ਚਿੱਤਰਕਾਰੀ ਹੋ ਰਹੀ ਹੈ ਜੀ, ਇਹ ਪ੍ਰੋਜੈਕਟ ਕਿੰਨੇ ਸਮੇਂ ਦਾ, ਉਹ ਕੀ ਹੈਗਾ ਜੀ? ਇਹ ਵਾਲਾ ਜਿਹੜਾ ਪ੍ਰੋਜੈਕਟ ਹੈਗਾ ਜੀ, ਇਹ ਸ਼ਹਿਰ ਨੂੰ ਸੋਹਣੀ ਦਿੱਖ ਦੇਣ ਲਈ ਜਿਹੜਾ ਹੈ ਉਹ ਹੈ। ਅਤੇ ਇਸ ਦੇ ਵਿੱਚ ਇੱਕ ਵਾਰੀ ਜਦੋਂ ਸਾਡੇ ਵਿਕਾਸ ਕਾਰਜ ਜਿਹੜੇ ਹੈਗੇ ਉਹ ਥੋੜ੍ਹਾ ਸਪੀਡ ਅਪ ਹੋ ਕੇ ਖਤਮ ਹੋਣ ਵੱਲ ਨੂੰ ਆ ਜਾਣਗੇ, ਉਸ ਤੋਂ ਬਾਅਦ ਅਸੀਂ ਸ਼ਹਿਰ ਦਾ ਜਿਹੜਾ ਦਿੱਖ ਹੈਗੀ ਹੈ ਉਹਦੀ ਜਿਹੜੀ ਬਿਊਟੀਫਿਕੇਸ਼ਨ ਹੈ ਉਹਦੇ ਸੰਬੰਧੀ ਕੰਮ ਕਰਾਂਗੇ। ਅਤੇ ਉਸ ਦੇ ਅਧੀਨ ਹੀ ਜਿਹੜੀਆਂ ਦੀਵਾਰਾਂ ਹੈਗੀਆਂ ਉਹਨਾਂ 'ਤੇ ਮਿਊਰਲਸ ਜਾਂ ਫਿਰ ਰੈਸੀਡੈਂਸ਼ੀਅਲ ਆਰਟ ਇਸ ਤਰ੍ਹਾਂ ਦੀ ਜਿਹੜੀ ਉਹ ਕਰਕੇ ਉਹਨਾਂ ਨੂੰ ਦੀਵਾਰਾਂ ਨੂੰ ਅੱਛੀ ਲੁੱਕ ਜਿਹੜੀ ਹੈ ਉਹ ਦਿੱਤੀ ਜਾਏਗੀ। ਜਿਸ ਤਰ੍ਹਾਂ ਇੱਥੇ ਜਿਹੜੇ ਕਚਹਿਰੀ ਦੇ ਬਾਅਦ ਬਣਿਆ ਜਾਂਦਾ ਵਾ ਚਿੱਤਰੇ ਦੇ ਵਿੱਚ ਇੱਕ ਧਾਰਮਿਕ ਤਸਵੀਰਾਂ ਵਾ ਅਤੇ ਉਹਦੇ ਗਾੜੀਆਂ ਦੀ ਵੀ ਤੁਸੀਂ ਦੇਖੀਆਂ ਫੋਟੋਆਂ ਵੀ ਆਈਆਂ ਵਾ, ਤਾਂ ਇਹਦੇ ਵੱਲ ਵੀ ਕੋਈ ਧਿਆਨ ਹੈਗਾ ਪ੍ਰੋਸੈਸ਼ਨ ਦਾ ਕਿ ਜਾਂ ਇਹ ਜਿਹੜੀਆਂ ਹੁਣ ਨਵਾਂ ਹੋਣਾ ਉਹਦਾ ਪ੍ਰੋਜੈਕਟ ਕਿੱਦਾਂ ਹੋਵੇਗਾ? ਬਿਲਕੁਲ ਜੀ, ਇੱਕ ਡੈਮੋ ਵਾਲੀ ਜਿਹੜੀ ਹੈ ਉਹ ਕੀਤੀ ਗਈ ਸੀਗੀ ਤਾਂ ਕਿ ਪ੍ਰੋਜੈਕਟ ਸ਼ੁਰੂ ਹੋਣ ਤੋਂ ਪਹਿਲਾਂ ਕੋਈ ਵੀ ਜੇ ਕਿਸੇ ਤਰ੍ਹਾਂ ਦੇ ਸੁਝਾਅ ਨੇ ਉਹ ਸਾਰੇ ਲੈ ਲਏ ਜਾਣ। ਜਿਸ ਤਰ੍ਹਾਂ ਵੀ SGPC ਦੇ ਨਾਲ ਵੀ ਜਿਹੜੀਆਂ ਹੈਗੀਆਂ ਲਗਾਤਾਰ ਇਸ ਸੰਬੰਧੀ ਮੀਟਿੰਗ ਜਿਹੜੀਆਂ ਹੋ ਰਹੀਆਂ ਨੇ, ਜਿਹੜੇ ਵੀ ਉਹਨਾਂ ਵੱਲੋਂ ਸੁਝਾਅ ਆਉਣਗੇ ਬਿਲਕੁਲ ਮਰਿਆਦਾ ਨੂੰ ਕਾਇਮ ਰੱਖਦੇ ਹੋਏ, ਧਰਮ ਨੂੰ ਸਰਵਉੱਚ ਰੱਖਦੇ ਹੋਏ, ਜਿਸ ਤਰ੍ਹਾਂ ਦੇ ਵੀ ਜਿਹੜੇ ਵਿਚਾਰ ਆਉਣਗੇ ਫਾਈਨਲ ਪ੍ਰੋਜੈਕਟ ਦੇ ਵਿੱਚ ਉਹਨਾਂ ਸਾਰਿਆਂ ਨੂੰ ਹੀ ਜਿਹੜਾ ਇੰਪਲੀਮੈਂਟ ਕੀਤਾ ਜਾਏਗਾ ਇਸ ਡੈਮੋ ਵਾਲ 'ਤੇ, ਸਿਰਫ ਜਿਹੜੇ ਉਹ ਸੁਝਾਅ ਲਏ ਜਾਣ। ਅੱਗੇ ਦੁਬਾਰਾ ਤੋਂ ਜਾਣੀ ਕਿ ਜਿਹੜੀ ਧਾਰਮਿਕ ਤਸਵੀਰਾਂ ਨਹੀਂ ਹੋਣ, ਜਿਸ ਤਰ੍ਹਾਂ ਦੇ SGPC ਵੱਲੋਂ ਸੁਝਾਅ ਆਉਣਗੇ ਜੀ, ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਲੱਗੇਗਾ ਕਿ ਮਰਿਆਦਾ ਅਨੁਸਾਰ ਜੋ ਵੀ ਅਸੀਂ ਕਰ ਸਕਦੇ ਹੈਗੇ ਹਾਂ ਉਹਨਾਂ ਦੇ ਕਹਿਣ ਅਨੁਸਾਰ ਹੀ ਉਹ ਕੀਤਾ ਜਾਏਗਾ।
ਗੁਰਪਿਆਰਿਓ, ਸਾਡੀਆਂ ਸਮੂਹ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਕੋਈ ਵੀ ਅਜਿਹਾ ਕਾਰਜ ਨਾ ਉਲੀਕਿਆ ਜਾਵੇ ਜਿਸ ਦੇ ਨਾਲ ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੁੰਦੀਆਂ ਹੋਣ। ਜਦੋਂ ਪਹਿਲੀ ਵਾਰ ਇਸ ਤਰ੍ਹਾਂ ਦੀਆਂ ਪੇਂਟਿੰਗਸ ਪਵਿੱਤਰ ਨਗਰੀ ਸ੍ਰੀ ਸੁਲਤਾਨਪੁਰ ਲੋਧੀ ਵਿਖੇ ਉਕਾਰਨੀਆਂ ਸ਼ੁਰੂ ਕੀਤੀਆਂ ਗਈਆਂ ਸੀ, ਅਸੀਂ ਉਦੋਂ ਹੀ ਆਪਣੇ ਚੈਨਲ 'ਤੇ ਖਬਰ ਨਸ਼ਰ ਕੀਤੀ ਸੀ ਕਿ ਇਹ ਸੁਲਤਾਨਪੁਰ ਲੋਧੀ ਨੂੰ ਇੱਕ ਨਵੀਂ ਦਿੱਖ ਦੇਣ ਦਾ ਤਰੀਕਾ ਸਹੀ ਨਹੀਂ ਹੈ, ਕਿਉਂਕਿ ਗੁਰੂ ਸਾਹਿਬਾਨ ਦੀਆਂ ਪੇਂਟਿੰਗਸ ਅਗਰ ਸੁਲਤਾਨਪੁਰ ਲੋਧੀ ਦੀਆਂ ਕੰਧਾਂ ਉੱਤੇ ਜਗ੍ਹਾ ਜਗ੍ਹਾ ਉੱਕਰੀਆਂ ਹੋਣਗੀਆਂ ਤਾਂ ਕਿਤੇ ਨਾ ਕਿਤੇ ਉਸ ਦੀ ਬੇਅਦਬੀ ਹੋਣ ਦਾ ਡਰ ਸਾਨੂੰ ਹਮੇਸ਼ਾ ਰਹੇਗਾ। ਇਸ ਲਈ ਇਸ ਦੇ ਉੱਤੇ SGPC ਦੇ ਨਾਲ ਸਰਕਾਰਾਂ ਨੂੰ ਸੋਚਣਾ ਬਣਦਾ ਹੈ ਤੇ ਹੁਣ ਇਲਾਕਾ ਵਾਸੀ ਸਾਹਮਣੇ ਆਏ ਨੇ ਜਿਨ੍ਹਾਂ ਨੇ ਇਸ ਦਾ ਡਟ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਉਮੀਦ ਕਰਦੇ ਹਾਂ ਇਸ ਗੱਲ ਨੂੰ SGPC ਅਤੇ ਸਰਕਾਰਾਂ ਜ਼ਰੂਰ ਸਮਝਣਗੀਆਂ। ਗੁਰਬਾਣੀ ਅਖੰਡ ਮਣੀ ਵਾਸਤੇ ਕਪੂਰਥਲਾ ਸੁਲਤਾਨਪੁਰ ਲੋਧੀ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ, ਅਤੇ ਨੋਟੀਫਿਕੇਸ਼ਨ ਵਾਸਤੇ ਬੈਲ ਨੂੰ ਰਿੰਗ ਕਰੋ।